हाँ जी भी दोस्तों की हाल चाल ने, उम्मीदा सारे वधिया होंगे। मैं हैगा दयाकरण, तुसी देख रहे हो दयाकरण ब्लॉग्स, जिदे ते कि असी ऑटोमोबाइल दे ते ट्रैवल ब्लॉग्स थोनू दिखाते रहने हैं। फिलहाल असी पहुंचे हुए हैं मोगे, बिट्टू भाई करके भाई हुणी फेमस ने बहुत ज़्यादा। सर की हाल चाल है? ठीक ठाक ठीक ठाक जी। बहुत ही पुराने बंदे ने इस लाइन के, असी ऑलरेडी बहुत सारे ब्लॉग ने दिते हुए ने। मोगा थोनू पता फेमस है मॉडिफिकेशन लई, लाइक वन टनस, विलीस, जोंगे, थार मॉडिफिकेशन, लाइक हार्ट टॉप, जिप्सियां हार्ट टॉप, मेटल हार्ट टॉप, सारा कुछ इतने मोगे च फेमस है। बिट्टू भाजी होनी इस चीज़ बहुत पुराने तो फेमस ने। तो फिलहाल जी अज अपने को सर खड़ा है, तो यह की आप कितने कितने का सिस्टम? अपन मेन तीन बिल्लियां बनाई गड्डिया जी, लैफ्ट हैंड मतलब बाहर वास्ते ट्रंटो भेजने। ट्रंटो भेजने एक पेट्रोला, ओके, दो स्कॉर्पियो इंजन वाली है। दो स्कॉर्पियो, ठीक है। एक 4x4 भी है, फोर गड्डी। हाँ जी, वो हैगी। सारी डिटेल दें अभी भी की है, तैयार होया किवें, सिस्टम है। पहले ही क्लीयर कर देव बई कि ब्रांड न्यू नहीं आउंदियां, ये सिर्फ तैयार होंदियां ने। चैसियां ओरिजिनल होंदियां ने, उहदे उतले बने शैल वगैरह भी सारा नवा बनता है, प्रॉपर सारा नवा तैयार होंदा, पर विद गरंटी होंदा, कोई प्रॉब्लम नहीं आउंदी। हाँ जी बिल्कुल। तो बिट्टू भाजी आप होर वैसे की मॉडिफिकेशन कर देने, आप थोड़ा जा गाइड भी कर दिए। मॉडिफिकेशन मतलब थार मतलब मेटल टॉप्स करी दी है, कुछ भी थार मॉडिफाई, बंपर वगैरह होर कुछ कम करते हैं। आप जिवें जिप्सी मेटल टॉप कर रहे हैं, वन टन का मेन तुम पहला दिखा चुके हैं, है ना। वन टन का सारे कम करी, वन टन का आप ओपन वन टन बना हो, मतलब बंद करना हो, पर टोटल सारा काम ही करी आप मतलब इस लाइन का। हाँ मतलब थोड़ा सारी सारी इनफॉर्मेशन का, हाँ पीजो का, 550 गड्डी का, जां मतलब जिप्सी वगैरह सारा काम ही करी जाता। सारी सारी डिटेल असं दें इस ब्लॉग च। जे किसी की कोई इनकुआरी या डिटेल या कोई गड्डी भी बाय करना चाहता है, इन्हों ऑर्डर प्लेस करना चाहता है, तो नंबर थले चल रहे होंगे स्क्रीन पर, तुम कॉल कर सकते हो, वट्सएप कर सकते हो, तुम सारी डिटेल सर उन्होंने डिस्कस कर सकते हो। तो सारी थोड़ा डिटेल देवे अभी भी किमें किमें की प्राइजिंग है, कि टाइम लगता है, सारा कुछ वो इन्होंने कॉन्टैक्ट कर लियो। किसी ने भी इंडिया के भी ऑर्डर किसी चाहिए या बाहर भी किसी कंट्री चाहिए, वो भी सर उन्हें अवेलेबल है। आओ आप करते हैं ब्लॉग शुरू, तो थोड़ा दिखाने। तो दोस्तों आप जो ब्लॉग शुरू करते हैं, बिट्टू भाई हमें दसो भी कि मॉडल है, इन्हों वैसे विलीज ही कहने या कुछ होर भी कहने हैं? ये 94 माल गड्डी जी है, मतलब आप विली हम विली तैयार की, विली कहेंगे आपू टोटल यदि बाडी नवी बनी होंगी, मतलब 16 की बाडी होंगी है। टोटल काम सारा डेंटिंग बेंटिंग वगैरह सारा काम, यदा पेंट वगैरह टोटल सारा नवा होया हों, ठीक है। टोटल मकैनिक लैंदा ही टोटल सारा नवा होया हों काम, ठीक है। हम भाई सारों पहले आप गल की जाए फ्रंट की, पहले तो गलू ब्लू कलर ही आप कहे, ब्लू जो कलर इन होया ग्लॉसी इन कह दें आपको, तो बहुत ही अट्रैक्टिव जहा कलर है। तो बाहर ये गड्डिया चलदियाँ सोहनिया भी बड़िया लगदिया ने, कलर इंडिया भी बहुत सोहनिया लगदिया ने, बट केयर मंगदिया ने। तो ग्रिल्स वगैरह भी बाई दी सारी सारी ने, कि ओरिजिनल टाइप चाहिए से उही बना के दुआरे लगिया हुई ने। तो बाई उन्होंने दसा कि 16 गेज की चादर ये बन दिया ने बिट्टू भाजी, इदा ही। हाँ जी हाँ जी। तो बाकी बंपर्स जो ओरिजिनल रह जाते हैं, लाइट्स जो ओरिजिनल ने, यह लाइट्स वगैरह असैसरी अपने हिसाब से लवा सकते हो। इतने गोल लाइट्स भी इन सोहनिया लगदियाँ ने, चौरस भी आदियां ने, ते वड्डियां छोटियां भी आउंदियां। बिल्कुल हाँ, वो तो कस्टमर की डिमांड के हिसाब ना कवे, ठीक है। तो ये बिट्टू आप पेट्रोल इंजन रखे दस रहे। हाँ जी, ये पेट्रोल इंजन। पेट्रोल फिर कौन इंजन आप दिखा सकते हैं? हाँ जी हाँ जी भाई, ये पेट्रोल इंजन है वैसे रखे, क्योंकि पेट्रोल बाहर वास्ते बड़ा बैटर रहिंदा, अजकल इंडिया भी रखने लग गए। तो यह सारा यदा इंजन है, ये मेरे साथ अंबैसडर का है। अंबैसडर कार इंजन भाई, ये तुम देख सकते हो अंबैसडर कार का यूज इंजन होंदा, बट ओवरऑल करके सारा इनू ए ओके करके तो फिर ही रखते हैं आप। हाँ जी हाँ जी। तो यदि गरंटी वरंटी भी होंगी? हाँ बिल्कुल गरंटी होंगी, गरंटी होंगी है। बैटरी नवी है भाई, ये प्रॉपर तुम देख सकते हो, सर्वे नवा होंगे, रेडिएटर नवा होंगे, ठीक है। जिहड़ियां चीज़ें कि वर्किंग पहले ही नहीं होंगे, वो पहले नवीं पै जाने ने। प्रॉपर गड्डी में सारी अंदरले बने सीलिंग की गई है, ठीक है। तुम देख सकते हो कितना नीट एंड क्लीन काम जिहड़ा है होया होया, ठीक है। तो गड्डियां जिहड़ियां प्रॉपरली मतलब कोई तुहानू भजाउण च जां उदां दा कोई इशू नहीं पैंदा। तो यदि फिर जो डीजल इंजन वाला, यदि पेट्रोल इंजन वाला, यदि किन्नी क एवरेज होंगी है वैसे अंदाजा? ये 9-10 किलोमीटर की एवरेज होंगी है, होंगी इन्नी होंगी है पेट्रोल की, ठीक है। ये तुम देखिए भाई सारा सारा इंजन हम आप बोनट यदा बंद कर देने, ठीक है। तुम इतों इन ईजली इदा नॉर्मली बंद भी कर सकते हो, ये लॉक्स होंगे साइड से, यू आप इदा क्योंकि अंदरों खुलने वाले नहीं होंगे, पहलियाँ नहीं ही आते होंगे। ये भाई जो ओरिजिनल टायर आता है विलीज़ में उही ये यूज़ किया हुआ, तुम MR का देख सकते हो ओरिजिनल टायर से यूज़ किया गया, ठीक है। तो जो रिम है भाई वो भी ओरिजिनल ही है, प्लस ये नंबरिंग भी हुई होंगी है रिम के उत्ते। ये थोड़े बहुत बिट्टू भाई स्टाइल चेंज हो जाते हैं रिम्स के, नहीं हाँ जी रिम अपनी मर्जी ना चेंज हो जाते हैं, मतलब ये मार्शल रिम होंगे वैसे, मार्शल ज्यादातर मतलब यही यूज होंगे है वो, ठीक है। तो सस्पेंशन वगैरह भाई ओरिजिनल ही होंगी है जी, होंगी है लाइक कमानी सिस्टम ही आता है, पर जो थले वाला हिस्सा है ये आप अजकल डिस्क ब्रेक वाला करता। हाँ जी डिस्क ब्रेक वाला, ये आप फिर कि यूज करते हैं? बिल्कुल ओरिजिनल। हाँ जी, ये मतलब पिकअप वगैरह यूटिलिटी गड्डी है ना, उन्होंने कर लेने, ठीक है। मजबूत हूँ एक चीज़ थोड़ा होर खास दस दिए, शीशे बहुत देखे होने, डबल शीशा सिंगल शीशा विलीज आने, पर बिट्टू भाई उन्होंने खासियत है
ਕਿ ਟਿੰਟਡ ਸ਼ੀਸ਼ੇ ਟਿੰਟਡ ਟਫਨ ਸ਼ੀਸ਼ੇ ਹੈ ਟਫਨ ਸ਼ੀਸ਼ੇ ਥੋੜੀ ਬਹੁਤ ਸੱਟ ਸਹਿ ਜਾਂਦੇ ਹੈਗੇ ਮਲ ਸ਼ੀਸ਼ੇ ਟੁੱਟਣ ਤੇ ਉੱਡਦਾ ਨਹੀਂ ਸ਼ੀਸ਼ੇ ਜਿਹੜੇ ਗੱਡੀਆਂ 'ਚ ਭਾਈ ਆਪਣੇ 'ਚ ਆਉਂਦੇ ਨੇ ਉਹੀ ਸ਼ੀਸ਼ੇ 'ਚ ਯੂਜ਼ ਕੀਤੇ ਗਏ ਨੇ ਆਮ ਸ਼ੀਸ਼ਾ ਨਹੀਂ ਹੈਗਾ ਟੁੱਟ ਕੇ ਭੁਰ ਕੇ ਅੰਦਰ ਡਿੱਗ ਜੂਗਾ ਉਹ ਨਹੀਂ ਹੈਗਾ ਇਹਦਾ ਕਰਕੇ ਬੜਾ ਫਰਕ ਹੈ ਬਾਕੀ ਤੁਸੀਂ ਅਸੈਸਰੀ ਆਪਣੇ ਹਿਸਾਬ ਨਾਲ ਲਵਾ ਸਕਦੇ ਹੋ ਸਾਈਡ ਤੋਂ ਭਾਈ ਇਹਦਾ ਸਾਰਾ ਸਾਰਾ ਇਹ ਐਂਗਲ ਆਉਂਦਾ ਤੁਸੀਂ ਦੇਖ ਸਕਦੇ ਹੋ ਸਾਈਡ ਤੋਂ ਇਦਾਂ ਦੀ ਹੁੰਦੀ ਹੈ ਸਾਰੀ ਇਹਦੇ ਵਿੱਚ ਇੱਕ ਚੀਜ਼ ਹੋਰ ਕਲੀਅਰ ਕਰਦਾ ਕਿ ਓਪਨ ਵੀ ਹੋ ਜਾਂਦੀ ਹੈ ਇਹ ਜਦੋਂ ਤੁਸੀਂ ਚਾਹੋ ਤੇ ਬਟ ਇਸ ਉੱਤੇ ਕੱਪੜਾ ਲੱਗਿਆ ਹੁੰਦਾ ਈਜ਼ੀ ਟੂ ਓਪਨ ਤੇ ਕਲੋਜ਼ ਹੁੰਦੀ ਹੈ ਕੋਈ ਇਹਦੇ 'ਚ ਇਸ਼ੂ ਨਹੀਂ ਹੈਗਾ ਤੇ ਪਰ ਇਹਨਾਂ ਨੇ ਇੱਥੇ ਨਾਲ ਇਹਦੇ ਵਿੰਡੋਜ਼ ਵੀ ਐਕਸਟਰਾ ਲਾਈਆਂ ਹੋਈਆਂ ਨੇ ਇਹ ਤੁਸੀਂ ਖੋਲ ਕੇ ਇੱਥੇ ਨਾਲ ਲਾ ਸਕਦੇ ਹੋ ਅਸੀਂ ਤੁਹਾਨੂੰ ਬਾਅਦ 'ਚ ਦਿਖਾ ਦਾਂਗੇ ਠੀਕ ਹੈ ਤੇ ਅੰਦਰ ਦੀ ਗੱਲ ਕੀਤੀ ਜਾਵੇ ਬਾਈ ਇਹ ਲੈਫਟ ਹੈਂਡ ਡਰਾਈਵ ਹੈ ਜਿਵੇਂ ਕਿ ਅਸੀਂ ਗੱਲ ਕੀਤੀ ਸੀ ਕਿਉਂਕਿ ਬਾਹਰ ਜਾਣੀਆਂ ਨੇ ਉੱਥੇ ਲੈਫਟ ਹੈਂਡ ਡਰਾਈਵ ਹੀ ਚੱਲਦੀਆਂ ਨੇ ਤੇ ਅੰਦਰੋਂ ਸਾਰੀ ਇਹਦੀ ਮੈਟਿੰਗ ਵਗੈਰਾ ਹੋਈ ਹੁੰਦੀ ਹੈ ਕੰਬੀਨੇਸ਼ਨ ਤੁਸੀਂ ਕੋਈ ਵੀ ਕਲਰ ਦਾ ਕਰਵਾ ਸਕਦੇ ਹੋ ਲਾਈਕ ਤੁਸੀਂ ਬਲੈਕ ਨਾਲ ਬਲੂ ਨਾਲ ਬਲੈਕ ਕਰਾ ਸਕਦੇ ਹੋ ਕਰੀਮ ਕਰਵਾ ਸਕਦੇ ਹੋ ਕੋਈ ਵੀ ਉਹ ਆਪਣੇ ਕੋਲ ਆਪਸ਼ਨ ਹੁੰਦੀਆਂ ਨੇ ਹਨਾ ਤੇ ਸੀਟਸ ਜਿਹੜੀਆਂ ਨੇ ਬਾਈ ਇਹਦੀਆਂ ਕਸਟਮ ਕਰਤੀਆਂ ਥੋੜੀਆਂ ਜੀਆਂ ਪਹਿਲਾਂ ਇਹਦੀਆਂ ਨਾਰਮਲ ਸੀਟਸ ਹੁੰਦੀਆਂ ਸੀ ਅੱਜ ਕੱਲ੍ਹ ਬਾਈ ਇਹ ਬਕਟ ਸੀਟਸ ਦੇ ਨਾਲ ਪਲੱਸ ਲੈਦਰ ਦੇ ਨਾਲ ਆ ਗਏ ਠੀਕ ਹੈ ਬਹੁਤ ਹੀ ਥੋੜੀ ਸੋਹਣੀ ਜੀ ਲੱਗਦੀ ਹੈ ਪਲੱਸ ਤੁਹਾਨੂੰ ਬੈਲਟਾਂ ਵਗੈਰਾ ਇਹਦੇ 'ਚ ਮਿਲ ਜਾਣਗੀਆਂ ਠੀਕ ਹੈ ਪਲੱਸ ਸਾਰਾ ਇੰਟੀਰੀਅਰ ਤੁਹਾਨੂੰ ਮੈਂ ਉੱਧਰੋਂ ਦੀ ਵੀ ਦਿਖਾ ਦਿੰਦਾ ਇਹ ਇਹਦੀ ਸਾਈਡ ਲੁੱਕ ਆ ਗਈ ਸਾਰੀ ਸਾਰੀ ਇਹ ਬੈਕ ਤੋਂ ਇਹਦੀ ਲੁੱਕ ਆਉਂਦੀ ਹੈ ਤੇ ਬਿੱਟੂ ਭਾਈ ਜਿਹੜਾ ਹੁਣ ਇਹਦਾ ਕੱਪੜਾ ਹੈ ਲਾਈਕ ਇਹ ਜਿਹੜਾ ਹੁੰਦਾ ਇਹ ਵਾਟਰਪਰੂਫ ਵਗੈਰਾ ਵੀ ਹੁੰਦਾ ਹਾਂਜੀ ਕੱਪੜਾ ਇਹ ਮਤਲਬ 18 ਓਰਿਜਨਲ ਕੱਪੜਾ ਹੈਗਾ ਇਹਦਾ ਕੱਪੜਾ ਨਾ ਮਤਲਬ ਫੇਟ ਕੱਪੜਾ ਰੰਗ ਫੇਟ ਨਹੀਂ ਹੁੰਦਾ ਇਹਦਾ ਓਕੇ ਸੇਮ ਇਹ ਮਤਲਬ ਰੈਗੂਲਰ ਇਹ ਮਤਲਬ ਇਹ ਰੰਗ ਕੱਪੜਾ ਇਹ ਇਸ ਤਰ੍ਹਾਂ ਹੀ ਰਹਿੰਦਾ ਇਸ ਤਰ੍ਹਾਂ ਰਹਿੰਦਾ ਹਾਂਜੀ ਠੀਕ ਹੈ ਇਹ ਵੀ ਗੱਲ ਵਿੱਚ ਵਧੀਆ ਲੱਗੀ ਕੱਪੜੇ ਮਤਲਬ ਚਿੱਟੇ ਜਿਹੇ ਹੋ ਜਾਂਦੇ ਜਿਹੜੇ ਮਤਲਬ ਉਹ ਕੱਪੜਾ ਨਹੀਂ ਇਹ ਮਤਲਬ 18 ਜਿਹੜੇ 18 ਨੂੰ ਆਉਂਦਾ ਓਰਿਜਨਲ ਕੱਪੜਾ ਇਹ ਉਹ ਕੱਪੜਾ ਹੈਗਾ ਉਹ ਕੱਪੜਾ ਠੀਕ ਹੈ ਇਹ ਕੱਪੜਾ ਖਰਾਬ ਨਹੀਂ ਹੋਗਾ ਤੇ ਇਹ ਭਾਈ ਤੁਸੀਂ ਹੁਣ ਬੈਕ ਤੋਂ ਦੇਖ ਸਕਦੇ ਹੋ ਸਾਰੀ ਗੱਡੀ ਬੈਕ ਤੋਂ ਵੀ ਇਹ ਇਦਾਂ ਦੀ ਲੁੱਕ ਆਉਂਦੀ ਹੈ ਤੇ ਪਿੱਛੇ ਵੀ ਭਾਈ ਉਹਨਾਂ ਨੇ ਇੱਕ ਅਲੋਏ ਦਿੱਤਾ ਹੋਇਆ ਪਲੱਸ ਟਾਇਰ ਮਿਲ ਜਾਂਦਾ ਹੈ ਠੀਕ ਹੈ ਓਰਿਜਨਲ ਟਾਈਪ ਜਿਹੜੀਆਂ ਲਾਈਟਸ ਆਉਂਦੀਆਂ ਸੀ ਮਤਲਬ ਓਪਰ ਓਰਿਜਨਲ 'ਚ ਹੀ ਤਿਆਰ ਕੀਤੀ ਗਈ ਗੱਡੀ ਤੁਹਾਨੂੰ ਛੋਟੀਆਂ ਲਾਈਟਸ ਮਿਲ ਜਾਣਗੀਆਂ ਰਿਫਲੈਕਟਰਸ ਮਿਲ ਜਾਣਗੇ ਤੇ ਇੱਕ ਤੁਸੀਂ ਗੱਲ ਦੇਖ ਸਕਦੇ ਹੋ ਕਿ ਹੁੱਕ ਲੱਗੀ ਹੋਈ ਹੈ ਬਾਲ ਹੁੱਕ ਇਹਨੂੰ ਕਹਿੰਦੇ ਆ ਆਪਾਂ ਠੀਕ ਹੈ ਬਾਲ ਹੁੱਕ ਲੱਗੀ ਹੋਈ ਆ ਪਲੱਸ ਤੁਹਾਨੂੰ ਇੱਥੇ ਪਿਛਲੇ ਬੰਨੇ ਲਾਈਟਾਂ ਵਾਸਤੇ ਟਰੋਲੀ ਵਾਸਤੇ ਉਹ ਪੁਆਇੰਟਸ ਵੀ ਮਿਲ ਜਾਣਗੇ ਜਿਹੜੀ ਖਾਸ ਗੱਲ ਦੱਸਣ ਵਾਲੀ ਕੀ ਹੈ ਕਿ ਇਹ ਨਾਲ ਇਹਦੇ ਬਾਈ ਹੁਣਾਂ ਨੇ ਪਲੇਟ ਲਾ ਕੇ ਫਿਰ ਹੁੱਕ ਲਾਈ ਆ ਸਿੱਧੀ ਨਹੀਂ ਲਾਤੀ ਕਿਉਂਕਿ ਸਿੱਧੀ ਹੁੱਕ ਪੁੱਟੀ ਜਾਂਦੀ ਹੈ ਇਹ ਪ੍ਰੋਪਰ ਪਲੇਟ ਲੱਗੀ ਆ ਇਹ ਫਿਰ ਵਾਵਾ ਮੋਟੀ ਪਲੇਟ ਲਾਈ ਹਾਂਜੀ 300 ਮੋਟਲੇ ਮਤਲਬ ਆਰਮੀ ਵਾਲੀ ਗੱਡੀ ਇਹਦੇ ਨਾਲ ਮੈਟ ਹੁੰਦਾ ਜੀ ਇਹ ਉਹ ਹੀ ਲਾਈ 550 ਗੱਡੀ ਦੀ ਆਉਂਦੀ ਜੀ ਨੇ ਇਹ ਆਰਮੀ ਵਾਲੀ ਉਹੀ ਪਲੇਟ ਲਾਈ ਉਹ ਲਾਈ ਹੋਈ ਹੈ ਇਹ ਤੁਸੀਂ ਦੇਖ ਸਕਦੇ ਹੋ ਬਾਈ ਉਹ ਲੱਗੀ ਹੋਈ ਹੈ ਪਲੱਸ ਜ਼ੈਰੀ ਕੈਨ ਤੁਹਾਨੂੰ ਮਿਲ ਜੂਗਾ ਠੀਕ ਹੈ ਇਹ ਡੰਮੀ ਇੱਕ ਐਂਟੀਨਾ ਮਿਲ ਜੂਗਾ ਜਿਹੜਾ ਕਿ ਬਹੁਤ ਹੀ ਉੱਪਰ ਤੱਕ ਹੈ ਠੀਕ ਹੈ ਇਹ ਪ੍ਰੋਪਰ ਝੂਲਦਾ ਵੀ ਆਈ ਥਿੰਕ ਉਹੀ ਹੈ ਹਾਂ ਹਾਂਜੀ ਹਾਂਜੀ ਇਹ ਥੋੜਾ ਝੂਲਦਾ ਓਲ ਹੈ ਤੇ ਡੰਮੀ ਇਹਦੇ ਨਾਲ ਫੋਨ ਹੈ ਤੁਹਾਨੂੰ ਲਾਈਟਸ ਮਿਲ ਜਾਣਗੀਆਂ ਪਿੱਛੇ ਠੀਕ ਹੈ ਇਹ ਇਹਦੀ ਇਧਰੋਂ ਸਾਰੀ ਲੁੱਕ ਆ ਜਾਂਦੀ ਹੈ ਠੀਕ ਹੈ ਤੇ ਹੁਣ ਆਪਾਂ ਗੱਲ ਕੀਤੀ ਜਾਵੇ ਸਟੀਅਰਿੰਗ ਤੁਹਾਨੂੰ ਇਹ 'ਚ ਓਰਿਜਨਲ ਟਾਈਪ ਸਟੀਅਰਿੰਗ ਮਿਲ ਜੂਗਾ ਸੀਟ ਐਡਜਸਟੇਬਲ ਜਿਹੜੀਆਂ ਨੇ ਉਹ ਇਹਦੇ 'ਚ ਮਿਲ ਜਾਣਗੀਆਂ ਮੀਟਰਸ ਵਗੈਰਾ ਜਿਹੜੇ ਨੇ ਉਹ ਸਾਰੇ ਸਾਰੇ ਮਿਲ ਜਾਂਦੇ ਨੇ ਠੀਕ ਹੈ ਇਹ ਤੁਸੀਂ ਦੇਖ ਸਕਦੇ ਹੋ ਠੀਕ ਹੈ ਇਹ ਮਾਈਲਸ ਮੂਲਸ ਦੇ ਮੀਟਰ ਜਿਹੜੇ ਆਉਂਦੇ ਨੇ ਉਹ ਵੀ ਆਪਾਂ ਪ੍ਰੋਵਾਈਡ ਕਰ ਦਿੰਦੇ ਹਾਂ ਹਾਂਜੀ ਹਾਂਜੀ ਬਿਲਕੁਲ ਉਹ ਵੀ ਕਰ ਦਿੰਦੇ ਪਿੱਛੇ ਤੁਹਾਨੂੰ ਇਹਦੇ ਸਪੀਕਰਸ ਲੱਗੇ ਹੋਏ ਮਿਲ ਜਾਣਗੇ ਸੀਟ ਦੇ ਵਿੱਚ ਸਪੀਕਰਸ ਵਗੈਰਾ ਅਵੇਲੇਬਲ ਨੇ ਇਹ ਸਾਰੀ ਸਾਰੀ ਬਾਈ ਇਹਦੀ ਲੁੱਕ ਹੈ ਮਿੱਟੂ ਭਾਅ ਜੀ ਹੁਣ ਮੈਨੂੰ ਇਹ ਵੀ ਦੱਸਿਓ ਕਿ ਇਹਨੂੰ ਕਿੰਨਾ ਕੁ ਟਾਈਮ ਆਪਾਂ ਲਾਉਂਦੇ ਹਾਂ ਤਿਆਰ ਕਰਨ ਵਾਸਤੇ ਦੇਖੋ ਜੀ ਗੱਡੀ ਦੇ ਮਤਲਬ 3 ਕੁ ਮਹੀਨੇ ਅੰਦਾਜ਼ਾ ਤਿਆਰ ਹੋ ਜਾਂਦਾ 3 ਮਤਲਬ 2.5 ਲੱਖ ਸਕਦੇ ਗਿਆ ਮਤਲਬ 3 10 ਦਿਨ 5 ਚਾਰ ਦਿਨ ਇਧਰ ਵੱਧ ਉੱਤੇ ਵੀ ਲੱਗ ਘੱਟ ਵੀ ਲੱਗ ਜਾਂਦੇ ਹਾਂ ਇਹਦੀ ਫਿਰ ਆਈਡੀਆ ਹੈ ਕਿ ਕਿੰਨੀ ਕੁ ਕਾਸਟਿੰਗ ਆਪਾਂ ਰੱਖੀ ਹੋਈ ਹੈ ਗੱਡੀ ਦੀ ਅੰਦਾਜ਼ਾ ਜੀ ਮਤਲਬ 4.5-4.5 ਇੱਥੇ ਜੇ ਮਤਲਬ ਪੈਟਰੋਲ ਦੀ ਗੱਡੀ ਇਹ ਤਿਆਰ ਹੋ ਜਾਂਦੀ ਤਿਆਰ ਹੋ ਜਾਂਦੀ ਵਿੱਚ ਵਿੱਚ ਹੈਗਾ ਉਹਦੇ ਲਈ ਬਾਈ ਤੁਸੀਂ ਡਿਸਕਸ਼ਨ ਕਰ ਲਿਓ ਤੇ ਹਾਂ ਜਿਹੜੇ ਬੰਦੇ ਨੂੰ ਬਾਹਰ ਚਾਹੀਦੀ ਹੈ ਗੱਡੀ ਉਹ ਤੁਹਾਨੂੰ ਲਾਸਟ ਦੱਸਾਂਗੇ ਕਿ ਉਹਦਾ ਕੀ ਪ੍ਰੋਸੀਜਰ ਹੈ ਹਾਂਜੀ ਉਹ ਅਸੀਂ ਲਾਸਟ ਦੱਸ ਦਾਂਗੇ ਇਹ ਸੀਗੀ ਸਾਡੇ ਕੋਲ ਇਹ ਵਾਲੀ ਵਿਲੀ ਹੁਣ ਅਗਲੇ ਬੰਨੇ ਬਾਈ ਸਾਡੇ ਕੋਲੇ ਹੋਰ ਵਿਲੀਜ਼ ਹੈਗੀਆਂ ਸਾਰਾ ਇਹਨਾਂ ਦਾ ਗਰਾਜ ਆ ਵੈਸੇ ਠੀਕ ਹੈ ਇੱਥੇ ਹੋਰ ਕੰਮ ਵੀ ਚੱਲੀ ਜਾਂਦਾ ਇਹ ਆ ਗਈ ਗ੍ਰੀਨ ਕਲਰ ਦੇ ਵਿੱਚ ਹਾਂਜੀ ਹਾਂਜੀ ਇਹ ਤੁਸੀਂ ਦੇਖ ਸਕਦੇ ਹੋ ਬਾਈ ਇਹ ਗ੍ਰੀਨ ਕਲਰ ਦੇ ਵਿੱਚ ਵਿਲੀਜ਼ ਹੈ ਓਰਿਜਨਲੀ ਇਹ ਸਾਰੀ ਉਦਾਂ ਦੀ ਜਿੱਦਾਂ ਦੀ ਹੁੰਦੀ ਸੀ ਠੀਕ ਹੈ ਉਹੀ ਚੀਜ਼ ਹੈ ਇਹ ਇਹਦੇ ਵਿੱਚ ਕਿਹੜਾ ਇੰਜਨ ਰੱਖਿਆ ਹੈ ਸਕਾਰਪੀਓ ਇੰਜਨ ਜੀ ਅੱਛਾ ਇਹ ਸਕਾਰਪੀਓ ਇੰਜਨ ਸਕਾਰਪੀਓ ਇੰਜਨ ਸੀਆਰਡੀ ਕਿ ਨਾਰਮਲ ਨਹੀਂ ਨਾਰਮਲ ਨਾਰਮਲ ਜਿਹੜਾ ਮਹਿੰਦਰਾ ਦਾ ਆਉਂਦਾ ਠੀਕ ਹੈ ਬਾਈ ਉਹ ਇੰਜਨ ਦੇ ਵਿੱਚ ਤੇ ਇਹਨੂੰ ਵੀ ਤੁਸੀਂ ਦੇਖ ਸਕਦੇ ਹੋ ਗ੍ਰੀਨ ਕਲਰ ਹੋਇਆ ਹੋਇਆ ਗਲੋਸੀ ਕਲਰ ਤੁਸੀਂ ਬਿੱਟੂ ਭਾਈ ਆਪਣੀ ਮਰਜ਼ੀ ਨਾਲ ਕੋਈ ਵੀ ਕਰਵਾ ਸਕਦੇ ਹੋ ਹਾਂਜੀ ਹਾਂਜੀ ਕਲਰ ਆਦੀ ਮਜਾ ਕੋਈ ਕਰਵਾ ਉਹਦੀ ਕੋਈ ਪ੍ਰਾਈਸਿੰਗ ਦਾ ਫਰਕ ਤੇ ਕੋਈ ਐਕਸਟਰਾ ਦੀ ਕੋਈ ਨਹੀਂ ਕੋਈ ਐਕਸਟਰਾ ਹਾਂ ਕੋਈ ਠੀਕ ਹੈ ਤੇ ਇਹਦੀਆਂ ਲਾਈਟਸ ਵਗੈਰਾ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਇਹਦੇ ਵਿੱਚ ਵੀ ਗੋਲ ਲਾਈਟਸ ਮਿਲ ਜਾਣਗੀਆਂ ਠੀਕ ਹੈ ਮਤਲਬ ਇਹ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਦੀ ਵੀ ਅਸੈਸਰੀ ਚਾਹੋ ਉਹ ਤੁਹਾਨੂੰ ਮਿਲ ਜਾਂਦੀ ਹੈ ਠੀਕ ਹੈ ਟਾਇਰ ਸਾਈਜ਼ ਇਹਦੇ ਵਿੱਚ ਮੈਨੂੰ ਚੇਂਜ ਲੱਗ ਰਿਹਾ ਕਿਉਂ ਇਹ ਜੋਂਗਲ ਟਾਇਰ ਹੈ ਜੀ ਅੱਛਾ ਇਹ ਜੋਂਗਲ ਵਾਲਾ ਹੈ ਤਾਂ ਹੀ ਮੈਂ ਵੀ ਕਹਾਂ ਕਿ ਮੈਨੂੰ ਟਾਇਰ ਇਹਦੇ ਨਾਲੋਂ ਥੋੜਾ ਜਿਹਾ ਚੌੜਾ ਲੱਗ ਰਿਹਾ ਹੈ ਤੇ ਟਾਇਰ ਬਾਈ ਫਿਰ ਪਹਿਲਾਂ ਆਪਾਂ ਟਾਇਰ ਦੀ ਗੱਲ ਕਰ ਲਈ ਜਾਵੇ
ਮੇਰੇ ਹਿਸਾਬ ਨਾਲ ਇਹ ਟਾਇਰ ਦਾ ਟ੍ਰੈਂਡ ਹੁਣ ਆ ਜਾਊਗਾ। ਹਾਂਜੀ ਹਾਂਜੀ ਹਾਂ ਠੀਕ ਹੈ। ਤੇ ਇਹਦੇ ਵਿੱਚ ਫਿਰ ਆਪਾਂ ਇੰਜਨ ਦਿਖਾ ਸਕਦੇ ਹਾਂ ਪਹਿਲਾਂ। ਹਾਂਜੀ ਹਾਂਜੀ ਬਿਲਕੁਲ ਬਈ, ਇਹਦਾ ਇੰਜਨ ਵੀ ਤੁਸੀਂ ਦੇਖ ਸਕਦੇ ਹੋ, ਸਕਾਰਪੀਓ ਵਾਲਾ ਮਹਿੰਦਰਾ ਦਾ ਇੰਜਨ ਰੱਖਿਆ। ਇਹਦੇ ਵਿੱਚ ਅਜੇ ਤੱਕ ਵਿੱਲੀ 'ਚ ਕਿਸੇ ਨੇ ਰੱਖਿਆ ਨਹੀਂ, ਇਹ ਫਸਟ ਟਾਈਮ ਹੀ ਰੱਖ ਰਹੇ ਹਾਂ ਅਸੀਂ ਵੀ ਇੱਥੇ, ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਰੇਡੀਏਟਰ। ਇਹਦੇ ਵਿੱਚ ਵੀ ਨਵਾਂ ਹੈ, ਬੈਟਰੀ ਨਵੀਂ ਹੈ, ਠੀਕ ਹੈ, ਸਰਵੇ ਵਗੈਰਾ ਨਵੇਂ ਨੇ। ਅਤੇ ਸਰ ਵੀ ਡੀਜ਼ਲ ਇੰਜਨ ਦੇ ਨਾਲ ਬਿੱਟੂ ਭਾਅ ਜੀ ਕਿੰਨੀ ਕੁ ਐਵਰੇਜ ਹੋ ਜਾਂਦੀ ਹੈ? ਇਹਦੀ ਹੈਗੀ ਜੀ 13-14 ਐਵਰੇਜ। ਅੱਛਾ, ਇਹਦੀ 4-5 ਕਿਲੋਮੀਟਰ ਫਰਕ ਹੁੰਦਾ ਪੈਟਰੋਲ ਨਾਲ? ਵੱਧ ਹੈਗਾ। ਅਤੇ ਅੱਜ ਕੱਲ੍ਹ ਵੈਸੇ ਪੈਟਰੋਲ ਲੋਕੀ ਬਣਾਉਣ ਲੱਗ ਗਏ, ਪਹਿਲਾਂ ਨਹੀਂ ਬਣਾਉਂਦੇ ਸੀ? ਹਾਂਜੀ ਹਾਂ, ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਜ਼ਿਆਦਾ ਹੋਣ ਲੱਗ ਗਿਆ। ਇਹ ਬਾਈ ਸਾਰੀ ਗੱਡੀ ਤੁਸੀਂ ਅੰਦਰੋਂ ਵੀ ਦੇਖ ਲਈ, ਇਹ ਸਾਰਾ ਸਾਰਾ ਸਿਸਟਮ ਇਹਦਾ ਇੰਜਨ ਵਾਲਾ। ਅਤੇ ਇਹ ਹੈਗਾ, ਅਤੇ ਇਹ ਹੈਗੀ 2-wheel ਡਰਾਈਵ ਹੈ ਬਿੱਟੂ ਭਾਅ ਜੀ? ਹਾਂਜੀ ਹਾਂਜੀ, ਇਹ 2-wheel ਡਰਾਈਵ 2-wheel ਡਰਾਈਵ ਹੈ। ਅਤੇ ਬਾਈ ਇਹ ਤੁਸੀਂ ਦੇਖੀ ਸਾਰੀ ਸਾਈਡ ਇਹਦੀ ਦੇਖ ਸਕਦੇ ਹੋ, ਸ਼ੀਸ਼ੇ ਇਹਦੇ ਵੀ ਟਫਨ ਪਾਏ ਹੋਏ ਨੇ, ਠੀਕ ਹੈ। ਅਤੇ ਬਿੱਟੂ ਭਾਅ ਜੀ ਇੱਕ ਗੱਲ ਹੋਰ ਦੱਸਿਓ, ਸ਼ੀਸ਼ਿਆਂ ਦੇ ਵਿੱਚ ਕਈ ਵਾਰੀ ਸ਼ੇਡਸ ਵੀ ਆਉਂਦੇ ਆ ਕਿ ਲਾਈਕ ਗ੍ਰੀਨ ਸ਼ੇਡ ਜਾਂ? ਨਹੀਂ, ਇਹ ਹਲਕੇ ਜਿਹੇ ਗ੍ਰੀਨ ਹੀ ਹੈ ਜੀ ਇਹ। ਅੱਛਾ, ਹਲਕੇ ਜਿਹੇ ਗ੍ਰੀਨ, ਠੀਕ ਹੈ। ਇਹ ਤੁਸੀਂ ਦੇਖੀ ਬਾਈ ਸਾਈਡ ਦੇਖ ਸਕਦੇ ਹੋ ਹੁਣ ਇਹਦੀ ਗੱਡੀ ਦੀ, ਇਹ ਬਾਈ ਸਾਰੀ ਸਾਈਡ ਤੁਸੀਂ ਦੇਖ ਸਕਦੇ ਹੋ, ਗੱਡੀ ਸਾਰੀ ਸਿਮਲਰ ਹੈ, ਕੱਪੜਾ ਇਹਦੇ ਵਿੱਚ ਵੀ ਬਾਈ ਵਾਟਰਪਰੂਫ, ਸੇਮ ਉਹੀ ਥਾਰ ਵਾਲਾ ਕਿਹੜਾ ਸਟੱਫ ਹੈ ਉਹ ਯੂਜ਼ ਹੋਇਆ, ਠੀਕ ਹੈ। ਅਤੇ ਪਿਛਲੇ ਬਣੇ ਇਹਦੇ ਵੀ ਇੱਕ ਟਾਇਰ ਅਲੋਏ ਦਿੱਤਾ ਹੋਇਆ, ਜ਼ੈਰੀ ਕੈਨ, ਬਾਲ ਹੁੱਕ ਇਹਦੇ ਵੀ ਲੱਗੀ ਹੋਈ ਹੈ। ਮਤਲਬ ਸਾਰਾ ਸਿਸਟਮ ਜਿੱਦਾਂ ਜਿੱਦਾਂ ਤੁਸੀਂ ਚਾਹੋ ਉੱਦਾਂ ਉੱਦਾਂ ਤੁਸੀਂ ਲਵਾ ਸਕਦੇ ਹੋ। ਐਂਟੀਨਾ ਇਹਦੇ ਵੀ ਉਹਦੇ ਨਾਲ ਦਾ ਸੇਮ ਹੀ ਲੱਗਿਆ ਹੋਇਆ, ਠੀਕ ਹੈ। ਡੀਜ਼ਲ ਹੈਗੀ ਹੈ ਬਾਈ ਇਹ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਸਟੇਅਰਿੰਗ ਇਹਦੇ ਵਿੱਚ ਵੀ ਓਰੀਜਨਲ ਵਾਲਾ ਜਿਹੜਾ ਆਉਂਦਾ ਸੀ ਉਹੀ ਯੂਜ਼ ਹੋਇਆ ਹੋਇਆ, ਠੀਕ ਹੈ। ਪਲੱਸ ਤੁਹਾਨੂੰ ਪਲੇਟਸ ਮਿਲ ਜਾਣਗੀਆਂ, ਅੰਦਰੋਂ ਮੈਟਿੰਗ ਵਗੈਰਾ ਸਾਰੀ ਇਹਦੀ ਹੋਈ ਹੋਈ ਹੈ, ਮੀਟਰਸ ਵਗੈਰਾ ਵੀ ਇਹਦੇ ਅੰਦਰ ਜਿਹੜੇ ਤਾਂ ਸਾਰੇ ਮਿਲ ਜਾਣਗੇ ਪ੍ਰੋਵਾਈਡ। ਪਲੇਅਰ ਲੱਗਿਆ ਹੋਇਆ ਇੱਕ, ਅਤੇ ਗੇਅਰ ਇਹਦਾ ਇੱਕੋ ਹੀ ਹੈ ਕਿਉਂਕਿ 2-wheel ਹੈ। ਪਿਛਲੀਆਂ ਸੀਟਸ ਵਗੈਰਾ ਇਹਦੀਆਂ ਸਾਰੀਆਂ ਕਸਟਮਸ ਨੇ, ਤੁਸੀਂ ਇਹ ਸਾਰਾ ਸਾਰਾ ਦੇਖ ਸਕਦੇ ਹੋ। ਅਤੇ ਬਿੱਟੂ ਭਾਅ ਜੀ ਹੁਣ ਇਹ ਗੱਡੀ ਆ ਸੇਮ, ਇਹਨੂੰ ਵੀ 3 ਕੁ ਮਹੀਨੇ ਲੱਗਦੇ ਆ ਫਿਰ? ਹਾਂਜੀ ਹਾਂਜੀ, ਜਿੰਨੀਆਂ ਵੀ ਗੱਡੀਆਂ? ਹਾਂਜੀ ਹਾਂਜੀ, ਅੰਦਾਜ਼ਾ ਲਗਭਗ। ਹਾਂਜੀ, ਪੀੜ ਟਾਈਮ ਪੀੜ ਇੰਨਾ ਕੁ। ਇਹ ਡੀਜ਼ਲ ਇੰਜਨ ਨਾਲ ਫਿਰ ਆਪਾਂ ਕਿੰਨੇ ਕੁ ਦੀ ਸੇਲ ਕਰਦੇ ਹਾਂ? ਲਗਭਗ ਸੇਮ ਰੇਟ 'ਚ ਹੀ ਹੈ ਜੀ। ਸੇਮ ਰੇਟ, ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਮਤਲਬ ਉਹੀ 4.5 ਤੋਂ 5 ਹਾਂ, 5.5 ਲੱਖ ਰੁਪਏ ਹਾਂ ਵਿੱਚ ਵਿੱਚ ਹੈਗਾ ਬਾਈ। ਉਹਦੇ ਲਈ ਤੁਸੀਂ ਡਿਸਕਸ ਕਰ ਲਿਓ, ਬਟ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਹੈ, ਅੰਦਰੋਂ ਰੈਪਰ ਕੋਟਿੰਗ ਹੋਈ ਹੋਈ ਹੈ ਗੱਡੀਆਂ ਨੂੰ, ਠੀਕ ਹੈ, ਜਿਹੜੀ ਕਿ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਇਹ ਗੱਡੀਆਂ ਖਰਾਬ ਨਹੀਂ ਹੁੰਦੀਆਂ। ਰੈਪਰ ਕੋਟਿੰਗ ਇੱਕ ਇੱਦਾਂ ਦੀ ਕੋਟਿੰਗ ਹੈ ਜਿਹੜੀ ਕਿ ਤੁਹਾਡੇ ਸ਼ੈਲ ਨੂੰ ਬਚਾ ਕੇ ਰੱਖਦੀ ਹੈ ਕਿ ਗਲ ਨਹੀਂ ਦਿੰਦੀ, ਅਤੇ ਪਾਣੀ ਪੂਣੀ ਗਲਤ ਜਿਹੜਾ ਹੁੰਦਾ ਕਈ ਵਾਰੀ ਬਰਫ਼ ਵਗੈਰਾ ਤੋਂ ਵੀ ਇਹਦਾ ਧਿਆਨ ਰੱਖਦੀ ਹੈ। ਸਾਰੀ ਗੱਡੀ ਰੈਪਰ ਕੋਟਿੰਗ ਅੰਦਰੋਂ ਹੋਈ ਹੋਈ ਹੈ, ਇਹ ਬੜੀ ਵਧੀਆ ਚੀਜ਼ ਹੈ। ਲੋਕ ਪਿੱਛੇ ਜੇ ਥਾਰ ਦੇ ਬਾਹਰ ਵੀ ਕਰਾਉਣ ਲੱਗ ਗਏ ਸੀ, ਹੈ ਨਾ, ਅਤੇ ਉਹ ਚੀਜ਼ ਹੈ। ਹੁਣ ਅਗਲੇ ਬੰਨੇ ਗੱਲ ਕੀਤੀ ਹੈ ਵੀ ਬਿੱਟੂ ਭਾਅ ਜੀ ਉਹ ਆ ਗਈ ਆਪਣੇ ਕੋਲ, ਹੁਣ ਇਹ ਵੀ ਸੇਮ ਹੀ ਹੈ? ਹਾਂਜੀ ਹਾਂਜੀ, ਇਹ 4x4 ਗੱਡੀ ਹੈ ਜੀ। ਅੱਛਾ, ਇਹ 4x4 ਹੈ, ਇਹ ਕਿਹੜੇ ਇੰਜਨ ਦੇ ਨਾਲ ਹੈ? ਹਾਂਜੀ, ਇਹ ਸਕਾਰਪੀਓ ਇੰਜਨ ਨਾਲ ਹੈ। ਇਹ ਵੀ ਸਕਾਰਪੀਓ ਇੰਜਨ ਹੈ ਜੀ, ਪਰ ਇਹ ਹੈਗੀ 4x4। ਇਹ 4x4 ਹੈ ਬਾਈ। ਇਹਦਾ ਕਲਰ ਤੁਸੀਂ ਦੇਖ ਸਕਦੇ ਹੋ, ਇਹਨੂੰ ਕਲਰ ਨੂੰ ਆਪਾਂ ਕੀ ਕਹਿ ਦਿੰਦੇ ਹਾਂ ਫਿਰ? ਕ੍ਰੀਮ ਕਲਰ ਕਹਿ ਦਿੰਦੇ ਹਾਂ? ਹਾਂਜੀ, ਕ੍ਰੀਮ ਕਲਰ ਹੀ ਕਹਿ ਦਿੰਦੇ ਹਾਂ ਇਹਨੂੰ ਬਾਈ, ਕ੍ਰੀਮ ਕਲਰ ਕਹਿ ਦਿੰਦੇ ਹਾਂ। ਥੋੜ੍ਹਾ ਜਿਹਾ ਮਤਲਬ ਲਾਈਕ ਤੁਹਾਨੂੰ ਲੁੱਕ 'ਚ ਹੀ ਫਰਕ ਲੱਗ ਰਿਹਾ ਹੋਣਾ। ਗੱਡੀਆਂ ਟੋਟਲ ਸੇਮ ਨੇ, ਇਹ 'ਚ ਇੰਜਨ ਜਿਹੜਾ ਹੈ ਉਹ ਸਕਾਰਪੀਓ ਦਾ ਹੀ ਹੈ, ਪਰ 4x4 ਹੈ। ਫਰੰਟ ਤੋਂ ਤੁਸੀਂ ਇਹਨੂੰ ਵੀ ਦੇਖ ਸਕਦੇ ਹੋ, ਗ੍ਰਿਲਸ ਵਗੈਰਾ ਸੇਮ ਨੇ, ਲਾਈਟਸ ਇਹਦੇ ਵਿੱਚ ਵੀ ਗੋਲ ਲੱਗੀਆਂ ਨੇ, ਠੀਕ ਹੈ। ਟਾਇਰ ਸਾਈਜ਼ ਇਹਨੂੰ ਵੀ ਉਹੀ ਪਿਆ ਹੋਇਆ ਜਿਹੜਾ ਕਿ ਇਹਨੂੰ ਪਿਆ ਸੀ, 716, ਠੀਕ ਹੈ। ਕਾਫੀ ਵੱਡਾ ਲੱਗਦਾ ਇਹ ਵੀ ਟਾਇਰ, ਅਤੇ ਮੋਟਾ ਵੀ ਲੱਗਦਾ ਥੋੜ੍ਹੀ ਗੱਡੀ, ਮੈਨੂੰ ਸੋਹਣੀ ਲੱਗੀ ਇਹਦੇ ਨਾਲ। ਇਹਦੇ ਨਾਲ ਫਿਰ ਜਿਹੜਾ ਗੱਡੀ ਦਾ ਝੂਟਾ ਹੁੰਦਾ ਸੀ ਐਕਚੁਅਲੀ ਵਿੱਲੀ ਦਾ, ਉਹਦਾ ਫਰਕ ਪੈਂਦਾ? ਇਸ ਤਰ੍ਹਾਂ ਇਹਨੂੰ ਕੋਈ ਬਣਿਆ ਹੋਣਾ, ਮਤਲਬ ਹਿੱਸੇ ਚੌੜੇ ਆ ਇਹਦੇ। ਓਕੇ, ਇਹ ਮਿਲਾਰ ਵੀ ਗੱਡੀ ਹੈਗੀ ਹੈ, ਦੂਜੀ ਇਹ ਚੌੜੀ ਚੇਸੀ ਵਾਲੀ ਚੇਸੀ ਹੈਗੀ ਹੈ। ਇਹਨੂੰ ਉਹ ਮਤਲਬ ਜੇ ਤੁਸੀਂ ਗੱਲ ਕਰ ਰਹੇ ਹੋ, ਝੋਲ ਮਾਰਨ ਵਾਲੀ ਕੋਈ ਪ੍ਰੋਬਲਮ ਨਹੀਂ ਆਉਂਦੀ? ਕੋਈ ਪ੍ਰੋਬਲਮ ਨਹੀਂ, ਠੀਕ ਹੈ। ਮਤਲਬ ਇਹ ਚੀਜ਼ ਬਾਈ ਤੁਸੀਂ ਇੱਕ ਨੋਟ ਕਰ ਸਕਦੇ, ਇੰਜਨ ਆਪਾਂ ਫੇਦਾ ਵੀ ਦਿਖਾ ਸਕਦੇ ਹਾਂ। ਹਾਂਜੀ ਹਾਂਜੀ, ਇਹ ਨੋਰਮਲੀ ਬਾਈ ਆਪਾਂ ਇੱਥੋਂ ਇਹਨੂੰ ਖੋਲ ਸਕਦੇ ਹਾਂ, ਅਤੇ ਇਹ ਤੁਸੀਂ ਦੇਖ ਸਕਦੇ ਇਹਦੇ ਵਿੱਚ ਵੀ ਹੀ ਮਿੰਦਰਾ ਦਾ ਹੀ ਇੰਜਨ ਸਕਾਰਪੀਓ ਦਾ ਰੱਖਿਆ ਗਿਆ, ਠੀਕ ਹੈ। ਅਤੇ ਇਹ ਪਹਿਲੀ ਵਾਰੀ ਹੀ ਰੱਖਿਆ, ਅਤੇ ਇਹਦੇ ਵਿੱਚ ਵੀ ਰੇਡੀਏਟਸ ਵਗੈਰਾ ਨਵੇਂ ਨੇ, ਸਰਵੇ ਬੈਟਰੀ ਵਗੈਰਾ ਨਵਾਂ ਆ ਜਾਂਦਾ, ਪ੍ਰੋਪਰ ਅੰਦਰ ਤੱਕ ਸਾਰਾ ਕੰਮ ਇਹਦਾ ਹੋਇਆ ਹੁੰਦਾ। ਬਿੱਟੂ ਭਾਅ ਜੀ ਜੇ ਕਿਸੇ ਨੇ ACUC ਵੀ ਗੱਡੀ 'ਚ ਲਵਾਉਣਾ ਹੋਵੇ ਵੀ ਲੱਗ ਜਾਂਦਾ? ਹਾਂਜੀ ਹਾਂਜੀ, ਉਹ ਵੀ ਲੱਗ ਜਾਂਦਾ ਜੀ, ਕੋਈ ਵੱਡੀ ਗੱਲ ਨਹੀਂ। ਹਾਂ ਹਾਂ, ਕੁਝ ਕਰੋ, ਠੀਕ ਹੈ, ਬੰਦ ਕਰ ਦਿੰਦੇ ਆਪਾਂ ਇਹਨੂੰ, ਕਸਟਮਰ ਦੀ ਡਿਮਾਂਡ 'ਤੇ ਜਿਵੇਂ, ਠੀਕ ਹੈ। ਇਹ ਬਾਈ ਸਾਰੀ ਤੁਸੀਂ ਇਹਨੂੰ ਦੇਖ ਸਕਦੇ ਹੋ। ਅੰਦਰ ਦੀ ਗੱਲ ਕੀਤੀ ਜਾਵੇ, ਇਹਦੇ ਵੀ ਆਪਾਂ ਸਾਈਡ ਦੀ ਗੱਲ ਕੀਤੀ ਜਾਵੇ, ਸੇਮ ਇਹਦੀ ਸਸਪੈਂਸ਼ਨ ਵਗੈਰਾ ਵੀ ਉਹੀ ਰਹਿੰਦੀ ਹੈ, ਠੀਕ ਹੈ। ਅਤੇ ਇੱਧਰੋਂ ਇਹ ਵੀ ਲੈਫਟ ਹੈਂਡ ਡਰਾਈਵ ਹੈ ਕਿਉਂਕਿ ਬਾਹਰ ਹੀ ਜਾਣੀ ਹੈ ਇਹ, ਬਟ ਇਹ ਹੈਗੀ 4x4 ਹੈ। ਇਹ ਨੋਰਮਲ ਲੀਵਰ ਆ ਗਿਆ ਆਪਣਾ, ਉਹ 4x4 ਵਾਲਾ ਲੀਵਰ ਆ ਗਿਆ, ਠੀਕ ਹੈ। 4x4 ਗੱਡੀ ਜਿਹੜੀ ਉਹ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਅੰਦਰ ਇੰਟੀਰੀਅਰ ਇਹਦਾ ਥੋੜ੍ਹਾ ਜਿਹਾ ਹੋਰ ਹਿਸਾਬ ਦਾ, ਲਾਈਕ ਕ੍ਰੀਮ ਕਲਰ ਨਾਲ ਕੀਤਾ ਗਿਆ। ਅਤੇ ਬਾਕੀ ਬਾਈ ਇਹ ਹੁੱਡ ਖੋਲ੍ਹਣ ਵਾਸਤੇ ਜਿਹੜੇ ਪਾਈਪਸ ਲੱਗੇ ਨੇ, ਇਹ ਤੁਸੀਂ ਖੋਲ੍ਹ ਕੇ ਅਤੇ ਕੱਪੜਾ ਇਕੱਠਾ ਵੀ ਕਰ ਸਕਦੇ ਹੋ, ਇਹ ਇੱਥੋਂ ਜ਼ਿਆਦਾ ਕੋਈ ਫਰਕ ਨਹੀਂ ਲੱਗਦਾ। ਇਹ ਇਹਦੀ ਬੈਕ ਸਾਈਡ ਆ ਗਈ ਸਾਰੀ, ਪਲੱਸ ਇਹਦੇ ਵਿੱਚ ਵੀ ਹੁੱਕ ਵਗੈਰਾ ਲੱਗੀ ਹੋਈ ਹੈ, ਸਾਰਾ ਕੁਛ ਹੈਗਾ। ਅਤੇ ਬਿੱਟੂ ਭਾਅ ਜੀ ਫਿਰ ਜਿਹੜੀ ਹੁਣ ਇਹ ਗੱਡੀ ਹੈ 4x4 ਹੈ, ਇਹ
ਵੰਡਣ ਦੀ ਚੈਸੀ ਹੈ ਓਰੀਜਨਲ ਚੈਸੀ ਹੈ ਓਰੀਜਨਲ ਕਮਾਨੀਆਂ ਸਾਰਾ ਕੁਝ ਤੇ ਕਮਾਨੀਆਂ ਵਗੈਰਾ ਰਿਪੇਅਰ ਕਰਨ ਵਾਲੀਆਂ ਹਜੇ ਚੈਸੀ ਰਿਪੇਅਰ ਇਹਦੀ ਕਰ ਰਹੇ ਹਾਂ ਹਾਂਜੀ ਬਾਈ ਇਹ ਬਹੁਤ ਹੀ ਘੱਟ ਵੈਸੇ ਵੇਖਣ ਨੂੰ ਮਿਲਦੇ ਲਾਸਟ ਟਾਈਮ ਅਸੀਂ ਇੱਕ ਮਿੱਟੀ ਰੰਗਾ ਆਪਾਂ ਦਿੱਤਾ ਸੀ ਬਲੌਗ ਬਿਲਕੁਲ ਬਿਲਕੁਲ ਪ੍ਰੋਪਰ ਹੈ ਕਿ ਉਹਨੂੰ ਵੱਡੇ ਵਿੱਚ ਇਹ ਵੀ ਸੇਮ ਉਦਾਂ ਦਾ ਹੀ ਬਣੂਗਾ ਹਾਂਜੀ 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 ਤੇ ਬਾਈ ਇਹ ਵੀ ਉਦਾਂ ਦਾ ਹੀ ਤਿਆਰ ਹੋ ਰਿਹਾ ਬਾਈ ਜੇ ਕਿਸੇ ਨੇ ਵਨ ਟਨ ਮਾਲ ਲਾਉਣੇ ਤਾਂ ਇਹ ਕਿਸੇ ਨੇ ਬਾਏ ਕਰਨਾ ਹੈ ਜਾਂ ਇਹ ਵੀ ਰੈਡੀ ਸਟਾਕ ਤੇ ਆਪਾਂ ਹਾਂਜੀ ਹਾਂਜੀ ਵਨ ਟਨ ਮਤਲਬ ਇਹ ਆਰਡਰ ਮਤਲਬ ਆਰਡਰ ਤੇ ਅਸੀਂ ਬਣਾ ਕੇ ਦੇਣੇ ਆ ਮਤਲਬ ਥੋੜਾ ਟਾਈਮ ਚਾਹੀਦਾ ਹੈਗਾ ਮਤਲਬ 6 ਤੋਂ 8 ਮਹੀਨੇ ਲੱਗ ਜਾਂਦੇ ਹੈਗੇ ਆ ਠੀਕ ਹੈ ਮਤਲਬ ਆਰਡਰ ਤੇ ਹੀ ਬਾਏ ਕਰਕੇ ਅਸੀਂ ਮਤਲਬ ਆ ਬਣਾ ਕੇ ਦੇਣੇ ਬਸ ਮਤਲਬ ਜੇ ਤੁਹਾਨੂੰ ਕੋਈ ਆਰਡਰ ਦੇ ਦਿੰਦਾ ਤੇ ਤੁਸੀਂ ਸਾਰਾ ਕੰਮ ਆਪੇ ਹੀ ਕਰਕੇ ਅਸੀਂ ਸਾਰਾ ਕੁਝ ਟੋਟਲ ਅਸੀਂ ਕੰਪਿਊਟਰ ਦੇਵਾਂਗੇ ਸਾਰਾ ਬਸ ਪਰ ਟਾਈਮ ਲੱਗਦਾ ਹਾਂਜੀ ਹਾਂਜੀ ਇਹਦੀ ਕੀ ਕਾਸਟਿੰਗ ਵੈਸੇ ਅੰਦਾਜ਼ਾ ਇੱਕ ਵਨ ਟਨ ਅੰਦਾਜ਼ਾ ਜੀ ਇਹ 17 ਲੱਖ ਰੁਪਏ ਪੈ ਜਾਂਦਾ ਮਤਲਬ ਵੱਡੇ ਟੈਗ 1220 ਟਾਇਰ ਪਾ ਕੇ ਪਰ ਅਸੀਂ ਇਹ ਮਤਲਬ ਅਸੀਂ ਨਾ ਇਹ ਵਨ ਟਨ ਦੀ ਚੈਸੀ ਤੇ ਮਤਲਬ ਓਰੀਜਨਲ ਹੀ ਬਣਾਉਨੇ ਹੈਗੇ ਆਮ ਜ਼ਿਆਦਾ ਚਲੋ ਵੈਸੇ ਬਲਰ ਬਲੂ ਤੇ ਬਣਾਉਂਦੇ ਹੈਗੇ ਉਹ ਇਸ ਤਰ੍ਹਾਂ ਨਹੀਂ ਹੈ ਆਪਾਂ ਵਨ ਟਨ ਤੇ ਹੀ ਬਣਾਉਨੇ ਆ ਇਹ ਤੁਸੀਂ ਬਈ ਚੈਸੀ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਪ੍ਰੋਪਰ ਓਰੀਜਨਲ ਵਾਲੀ ਚੈਸੀ ਹੈ ਉਹਦੇ ਤੇ ਹੀ ਬਣੂਗਾ ਥੋੜੀ ਰਿਪੇਅਰਿੰਗ ਚੱਲ ਰਹੀ ਹੈ ਸ਼ੈਲ ਇਹਦੇ ਉੱਤੇ ਅਜੇ ਬਣੂਗਾ ਸਾਰਾ ਸਾਰਾ ਕਿਉਂਕਿ ਪੁਰਾਣੇ ਦਾ ਗਲ ਜਾਂਦੇ ਸਾਰੇ ਹਾਂਜੀ ਪੁਰਾਣਾ ਮਤਲਬ ਫਰੰਟ ਤੇ ਉਹੀ ਕੰਮ ਲਵਾਂਗੇ ਕੋ ਰਿਪੇਅਰ ਕਰਕੇ ਬਾਕੀ ਸਾਰਾ ਨਵਾਂ ਬਣਦਾ ਹੁੰਦਾ ਬਾਕੀ ਨਵਾਂ ਬਣਦਾ ਇਧਰ ਬਿੱਟੂ ਭਾਜੀ ਫਿਰ ਜਿਪਸੀ ਦਾ ਕੀ ਕਰੀ ਜਾਂਦੇ ਹੋ ਇਹ ਜੈਪਸੀ ਟੋਟਲ ਮੈਟਲ ਟੈਪ ਕੀਤੀ ਜੀ ਥੱਲੇ ਮਿਲਟਰੀ ਆਰਮੀ ਵਾਲੀ ਗੱਡੀ ਇਹ ਡੈਂਟਿੰਗ ਥੱਲੇੋਂ ਹੋਈ ਹੈ ਠੀਕ ਹੈ ਉੱਪਰ ਸਾਰੀ ਮੈਟਲ ਟੋਪ ਬਣਾਈ ਹੈਗੀ ਮਤਲਬ 5 ਡੋਰ ਮਤਲਬ ਬਣਾ ਰਹੇ ਹਾਂ ਇਹਨੂੰ 5 ਡੋਰ 5 ਡੋਰ ਬਣਾ ਰਹੇ ਹਾਂ 3 ਡੋਰ ਆਉਂਦੀ ਹੈ ਨਾਰਮਲੀ ਹਾਂਜੀ ਹਾਂਜੀ ਇਹ 5 ਡੋਰ ਬਣ ਰਹੀ ਹੈ ਹਾਂਜੀ ਹਾਂਜੀ ਤੇ ਸਾਰਾ ਇਹ ਫਿਰ ਚਾਦਰ ਆਪਾਂ ਕਿਹੜੇ ਗੇਜ ਦੀ ਯੂਜ਼ ਕਰਦੇ ਆ ਇਹ ਚਾਦਰ ਜੀ 18 ਗੇਜ ਚਾਦਰ ਕਰਦੇ ਆ 18 ਗੇਜ ਹਾਂਜੀ ਹਾਂਜੀ ਕਿਉਂਕਿ ਫਿਰ ਬੈਂਡ ਬੁੰਡ ਪਾਉਣੇ ਹੁੰਦੇ ਨਾ ਮੋਟੀ ਚਾਦਰ ਚ ਬੈਂਡ ਬੁੰਡ ਔਖੇ ਪੈਂਦੇ ਆ ਔਖੇ ਪੈਂਦੇ ਠੀਕ ਹੈ ਤੇ ਬਿੱਟੂ ਭਾਈ ਜੇ ਕਿਸੇ ਨੇ ਲਾਈਕ ਇਹਨੂੰ ਮਤਲਬ ਥਾਰ ਵਗੈਰਾ ਨੂੰ ਵੀ ਹਾਟ ਟਾਪ ਲਾਉਣਾ ਉਹ ਵੀ ਲਾ ਦਿੰਦੇ ਆ ਹਾਂਜੀ ਹਾਂਜੀ ਬਿਲਕੁਲ 18 ਨੂੰ ਲਾਈ ਉਹ ਵੀ ਲੱਗ ਜਾਂਦਾ ਤੇ ਭਾਈ ਸਾਰੀ ਗੱਡੀ ਜਿਹੜੀ ਤੁਸੀਂ ਦੇਖ ਸਕਦੇ ਹੋ ਬਾਈ ਹੁਣਾਂ ਨੇ ਇਹਨੂੰ ਕਰਕੇ ਤੇ ਇਹਨੂੰ ਪੇਂਟ ਵਗੈਰਾ ਵੀ ਆਪਾਂ ਸਾਰਾ ਕਰਾਂਗੇ ਤੇ ਹਾਂਜੀ ਹਾਂਜੀ ਪੇਂਟ ਵਗੈਰਾ ਸਾਰਾ ਕਰਾਂਗੇ ਪੇਂਟ ਵਗੈਰਾ ਵੀ ਕਰਾਂਗੇ ਅੰਦਰੋਂ ਤੁਸੀਂ ਦੇਖ ਸਕਦੇ ਹੋ ਹਾਲਾਤ ਇਹਦੇ ਸਾਰੇ ਗੱਡੀ ਦੇ ਹੁਣ ਸਾਰਾ ਇਹਦਾ ਅੰਦਰੋਂ ਲਾਈਕ ਇਹਦਾ ਸਾਰਾ ਸ਼ੈਲ ਬਣ ਗਿਆ ਠੀਕ ਹੈ ਤੇ ਵੈਸੇ ਅੱਛਾ ਮਤਲਬ ਵੈਸੇ ਸ਼ੈਲ ਇਹ ਆਪਾਂ ਬਣਾ ਦਨੇ ਵੈਸੇ ਫਾਈਬਰ ਚ ਆਉਂਦਾ ਹਨਾ ਇਹ ਹਾਂਜੀ ਨਹੀਂ ਫਾਈਬਰ ਦੇ ਵਿੱਚ ਮੰਨਣਾ ਉਹ 3 ਡੋਰ ਹੀ ਆਉਂਦਾ ਜੀ 3 ਡੋਰ ਹੀ ਮਤਲਬ 4 ਡੋਰ ਵੀ ਨਹੀਂ ਆਉਂਦਾਗਾ ਉਹ ਮਤਲਬ ਸਾਰਾ 3 ਡੋਰ ਹੀ ਹੁੰਦਾ ਹੈਗਾ 3 ਡੋਰ ਹੀ ਹੁੰਦਾ ਹਾਂਜੀ ਇਹ ਭਾਈ ਇਧਰੋਂ ਦੇਖ ਸਕਦੇ ਹੋ ਬਾਈ ਹੁਣੀ ਕੰਮ ਕਰੀ ਜਾਂਦੇ ਆ ਵੈਸੇ ਠੀਕ ਹੈ ਤੇ ਇਹ ਥਾਰ ਦਾ ਆਪਾਂ ਕੀ ਕਰੀ ਜਾਂਦੇ ਮਿੰਟ ਭਾਈ ਇਹ ਥਾਰ ਦਾ ਜੀ ਬਾਡੀ ਡੈਂਟਿੰਗਮੈਂਟ ਸਾਰਾ ਡੀ ਆਈ ਥਾਰ ਓਰੀਜਨਲ ਇਹ ਅੱਛਾ ਡੈਂਟਿੰਗ ਵਗੈਰਾ ਕੀਤੀ ਹੈਗੀ ਹੈ ਉੱਪਰ ਇਹਦਾ ਵੀ ਮੈਟਲ ਟੌਪ ਬਣਾਇਆ ਹੈਗਾ ਇਹਦਾ ਓਕੇ ਤੇ ਹੁਣ ਪੇਂਟ ਹੋ ਰਹੀ ਹੈ ਇਸ ਵੇਲੇ ਪੇਂਟ ਹੋ ਰਹੀ ਹੈ ਅੱਛਾ ਬਈ ਇਹ ਤੁਸੀਂ ਦੇਖ ਸਕਦੇ ਹੋ ਪੇਂਟ ਤੇ ਲੱਗੀ ਹੋਈ ਹੈ ਤੇ ਬਾਕੀ ਬਈ ਤੁਸੀਂ ਦੇਖ ਸਕਦੇ ਹੋ ਕਿ ਬਾਈ ਹੁਣਾਂ ਸਾਰੀ ਸਾਰੀ ਇਹ ਵਰਕਸ਼ਾਪ ਹੈ ਇਹ ਥਾਰ ਪੇਂਟ ਹੋ ਚੁੱਕੀ ਆਏ ਸੀ ਹਾਂਜੀ ਇਹ ਸੀਆਰੀ ਥਾਰ ਜਨਰਲ ਹੈਗੀ ਹੈ ਕਸਟਮਰ ਦੀ ਇਹ ਮਤਲਬ ਬਾਡੀ ਡੈਂਟਿੰਗ ਬਟਨ ਵਗੈਰਾ ਸਾਰਾ ਕਰ ਪੇਂਟ ਮਤਲਬ ਪੇਂਟ ਹੋ ਗਿਆ ਇਹਨੂੰ ਇਹ ਵੀ ਮੈਟਲ ਟੌਪ ਕੰਪਲੀਟ ਕੀਤੀ ਹੈ ਮੈਟਲ ਟੌਪ ਕੀਤੀ ਹੈ ਕਿ ਸਾਰਾ ਕੰਮ ਬਾਕੀ ਕੰਮ ਪ੍ਰੋਸੈਸ ਦੀ ਨਾ ਕੰਮ ਹੈ ਤਾਂ ਪ੍ਰੋਸੈਸ ਕੰਮ ਕਰ ਰਹੇ ਆ ਦਾ ਦੋਸਤੋ ਇਹ ਤੁਸੀਂ ਦੇਖਿਆ ਸਾਰਾ ਸਾਰਾ ਬਾਈ ਹੁਣਾਂ ਦੀ ਵਰਕਸ਼ਾਪ ਕਾਫੀ ਫੇਮਸ ਆ ਤੁਸੀਂ ਮੋਕੇ ਆਣ ਕੇ ਨਾਮ ਹੀ ਲਓਗੇ ਬਿੱਟੂ ਦੀ ਵਰਕਸ਼ਾਪ ਜਾਣਾ ਤੇ ਮੇਰੇ ਸਾਰਾ ਹਰੇਕ ਬੰਦੇ ਨੂੰ ਪਤਾ ਬਿਲਕੁਲ ਬਿਲਕੁਲ ਤੇ ਆਲਮੋਸਟ ਤੁਸੀਂ ਕਦੋਂ ਤੋਂ ਕੰਮ ਕਰਨ ਰਹੇ ਆ ਵੈਸੇ ਅਸੀਂ ਫਸਟ ਵਲੌਗ ਦੱਸਿਆ ਸੀਗਾ ਸਾਂਝੀ ਆਪਾਂ 1988 ਦਾ ਵਰਕਸ਼ਾਪ ਕੀਤੀ ਹੋਈ ਮੈਂ ਕਰਤੀ ਹੋਈ ਹੈ ਠੀਕ ਹੈ ਤੇ ਬਹੁਤ ਹੀ ਪੁਰਾਣੇ ਆ ਹਾਂਜੀ ਹਾਂਜੀ ਬਿਲਕੁਲ ਤੇ ਇਸ ਕਰਕੇ ਤੁਸੀਂ ਇੱਥੇ ਲਾਈਕ ਐਨੀ ਟਾਈਮ ਤੁਹਾਨੂੰ ਮੋਡੀਫਿਕੇਸ਼ਨ ਲਾਈਕ ਗੱਡੀਆਂ ਦੇ ਹਾਰਡ ਟਾਪਸ ਹੋ ਗਏ ਵਨ ਟਨਸ ਜੋਂਗੇ ਤੱਕ ਬਾਈ ਹੁਣੀ ਤਿਆਰ ਕਰਦੇ ਨੇ ਤੁਸੀਂ ਉਹ ਵੀ ਦੇਖ ਸਕਦੇ ਹੋ ਵਿਲੀਅਸ ਜਿਹੜੀਆਂ ਨੇ ਸਪੈਸ਼ਲ ਬਾਈ ਇਸ ਟਾਈਮ ਬਾਹਰ ਦਾ ਆਰਡਰ ਸੀ ਅਸੀਂ ਤਾਂ ਵਲੌਗ ਬਣਾ ਰਹੇ ਸੀ ਵੀ ਬਹੁਤ ਡਿਮਾਂਡ ਰਹਿੰਦੀ ਹੈ ਤੇ ਬਹੁਤ ਹੀ ਵਧੀਆ ਕੰਮ ਬਾਈ ਹੁਣੀ ਕਰਕੇ ਦਿੰਦੇ ਆ ਮੈਨੂੰ ਕਹਿਣ ਦੀ ਲੋੜ ਨਹੀਂ ਤੁਸੀਂ ਬਾਈ ਹੁਣ ਦਾ ਵੈਸੇ ਵੀ ਪਤਾ ਕਰ ਸਕਦੇ ਹੋ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਕਰਕੇ ਦਿੰਦੇ ਜਿਹੜੀ ਮੇਨ ਗੱਲ ਹੈ ਤੇ ਮਤਲਬ ਕਿ ਉਹ ਚੀਜ਼ ਹੈ ਨਹੀਂ ਉਹ ਮਾਰਕੀਟ 'ਚ ਤੁਹਾਨੂੰ ਮਤਲਬ ਕੁਆਲਿਟੀ ਵੀ ਜਿਹੜੀ ਉਹ ਇੱਥੇ ਤੁਹਾਨੂੰ ਬੈਸਟ ਮਿਲੂਗੀ ਤੇ ਪ੍ਰਾਈਸ ਵੀ ਤੁਹਾਨੂੰ ਬੈਸਟ ਮਿਲੂਗੀ ਤੇ ਬਿੱਟੂ ਭਾਜੀ ਆਪਾਂ ਜਦੋਂ ਹੁਣ ਲਾਈਕ ਹੁਣ ਬਾਹਰ ਭੇਜਣੀਆਂ ਚੀਜ਼ਾਂ ਤੇ ਇਹਦਾ ਫਿਰ ਕੀ ਸਿਸਟਮ ਮੰਨ ਲਓ ਅਸੀਂ ਇੱਥੋਂ ਕੋਈ ਇਹ 5 ਲੱਖ ਦੀ ਸੇਲ ਕਰਤੀ ਠੀਕ ਹੈ ਤੇ ਬਾਹਰ ਜਾਣ ਦਾ ਕਿੰਨਾ ਖਰਚਾ ਆ ਜਾਂਦਾ ਆਪਣੇ ਲੁਧਿਆਣੇ ਮਤਲਬ ਹੈਗੇ ਆ ਕਈ ਘਰ ਜਿਹੜੇ ਮਤਲਬ ਵੀ ਆਪਣੇ ਐਕਸਪੋਰਟ ਕਰਦੇ ਹੈਗੇ ਗੱਡੀਆਂ ਵਗੈਰਾ ਜਾਂ ਹੋਰ ਟਰੈਕਟਰ ਵਗੈਰਾ ਵੀ ਸਾਰਾ ਕੁਝ ਉਹ ਸਮਾਨ ਭੇਜਦੇ ਬਾਹਰ ਉਹ ਠੀਕ ਹੈ ਉਹਨਾਂ ਨੂੰ ਕਸਟਮਰ ਡਾਇਰੈਕਟ ਵੀ ਗੱਲ ਕਰ ਸਕਦਾ ਜਾਂ ਸਾਡੇ ਥਰੂ ਹੋ ਗਏ ਉਹ ਠੀਕ ਹੈ ਜੋ ਪ੍ਰੋਸੀਜਰ ਹੈਗਾ ਉਹ ਐਕਸਟਰਾ ਖਰਚਾ ਮਤਲਬ ਉਹਦਾ ਮੈਂ ਅੰਦਾਜ਼ਾ ਮੰਨ ਲਓ ਇੱਕ ਵਿੱਲੀ ਕਿਸੇ ਨੂੰ ਟ੍ਰਾਂਟੋ ਚਾਹੀਦੀ ਹੈ ਤੇ ਕੀ ਕਾਸਟਿੰਗ ਪੈ ਜਾਂਦੀ ਹੈ ਅੰਦਾਜ਼ਾ ਜੀ ਮੇਰਾ 4 ਲੱਖ ਰੁਪਏ ਉਹ 4-5 ਲੱਖ ਰੁਪਏ ਉਹ ਰੇਟ ਵਾਧਾ ਕਰਦਾ ਰਹਿੰਦਾ ਹੈਗਾ ਕਰਦਾ ਰਹਿੰਦਾ ਓਕੇ ਠੀਕ ਹੈ ਤੇ ਬੇਖ ਕਰਕੇ ਭਾਈ ਅੰਦਾਜ਼ਾ ਤੁਹਾਨੂੰ ਦੇ ਦਿੰਦੇ ਨੇ 4 ਲੱਖ ਰੁਪਏ ਤੁਹਾਨੂੰ ਸ਼ਿਪਿੰਗ ਦਾ ਜਿਹੜਾ ਉਹ ਪੈ ਜਾਊਗਾ ਤੇ ਉਹਨੂੰ ਆਈ ਥਿੰਕ 2 ਮਹੀਨੇ ਲੱਗਦੇ ਆ ਹਾਂਜੀ 2 ਮਹੀਨੇ ਭੇਜਣ ਦੇ 2 ਮਹੀਨੇ ਲੱਗਦੇ ਆ ਤੇ ਉਹ ਹੈ ਕਿ ਸਰ ਉਹਨੇ ਤੁਹਾਨੂੰ ਲਿੰਕ ਕਰਾ ਦੇਣਗੇ ਅਗਲੇ ਬੰਦੇ ਨਾਲ ਤੁਸੀਂ ਉਹਨਾਂ ਨਾਲ ਗੱਲ ਕਰਕੇ ਤੇ ਤੁਸੀਂ ਆਪਣੀ ਗੱਡੀ ਉੱਥੇ ਪੁੱਜਦੀ ਹੋ ਜਾਊਗੀ ਕਿਸੇ ਵੀ ਕੰਟਰੀ 'ਚ ਚਾਹੀਦੀ ਆ ਸਾਰਿਆਂ 'ਚ ਮਿਲ ਜਾਣਗੀਆਂ ਲਾਈਕ ਅਮਰੀਕਾ ਚਾਹੀਦੀ ਆ ਤੁਹਾਨੂੰ ਉੱਥੇ ਵੀ ਮਿਲ ਜਾਊਗੀ ਆਪਣੇ ਨਿਊਜ਼ੀਲੈਂਡ ਵਗੈਰਾ ਵੀ ਅਸੀਂ ਭੇਜ ਦਿੰਦੇ ਆ ਸਾਰੇ ਕਿਤੇ ਤੁਹਾਨੂੰ ਮਿਲ ਜਾਣਗੇ ਇੰਡੀਆ ਦੇ ਵਿੱਚ ਵੀ ਚਾਹੀਦੇ ਤਾਂ ਵੀ ਮਿਲ ਜਾਣਗੇ ਕੋਈ ਗੱਲ ਨਹੀਂ
देखो अंदाजा मतलब फर्स्ट टाइम 50,000 रुपया देना पैंदा है और अंदाजा महीने के 50,000 रुपया हो देना बाकी मतलब फाइनल ते बाकी दे देना ठीक है ठीक है। जी इंडिया दे विच किसी नु ऑर्डर मान लो केरला जां किते होर चाहिदा जां अपने पंजाब च चाहिदा ते ओह भी आपां उत्थे गड्डी डिलीवर भी कर देंगे। हां जी हां जी बिल्कुल डिलीवर मतलब खर्चा एक्स्ट्रा मतलब उन्हां दा खर्चा होगा ओह सारा हो जांदा ओह भी कर देंगे ओह भी हो जांदा ठीक है। ये भी गल भाई तुसीं एक देख सकदे हो बाकी है कि आपां किन्ने तों किन्ने अवेलेबल हुंदे जे किसी ने फोन करना जां विजिट करना जी लोकेशन की ओह भी दस दिओ। हां जी आपां 9 तों 6 हो जांदा जी ठीक है। हां जी अपनी मतलब लोकेशन जेड़ा मतलब शहर दे विच जेड़ा मेन पावर हाउस बिजली घर है वो सामने अपने रोड से वर्कशॉप कि मैं स्टार्टिंग भाई एक फास्ट टाइम लैप आया तुम देख सकते हो तो आप संडे भी ओपन होंगे नहीं संडे संडे क्लोज होंगे ठीक है। तो बहुत वधिया लगे बिटू भाजी आप फिर अपडेट दिता तो थैंक यू सो मच। तो उम्मीद है कि भाई थोड़ा यह ब्लॉग वधिया लग्या होगा जो वधिया लगे तो शेयर जरूर कर दो क्योंकि मैं थोड़े वास्ते इनफॉर्मेशन लिए बनाता रहना है बाकी डीलिंग भाई सारी थोड़ी इन्हों नंबर चल रहे तुम कॉल कर सकते हो मैंने तुम डेली अपडेट्स लिए इंस्टाग्राम से फॉलो कर सकते हो दया अंडरस्कोर करन के नाम के उत्ते मैं पाँदा रहना भी कि ब्लॉग्स आने वाले ने बाकी चैनल जरूर फॉलो कर लो जिन्होंने नहीं किया हो क्योंकि इदा मैं अपडेट्स बहुत सारे पाँना टायर अलॉय व्हील्स गड्डिया मॉडिफिकेशन बहुत सारे पाँदा रहना तुम उत्तर देख सकते हो। थैंक यू सो मच फॉर वॉचिंग इस ब्लॉग से मिलते हैं होर इदा नवे ब्लॉग्स लैके बाय टेक केयर।